जोड़ा दिखाते ते बाल अगला जोड़ा जिम्मे बना इवें वेले मुंडे की जितनी शादी का काम बनने ना मैं तो तो दिखावना ही है इवें गप शप लाने अकबर साहब भी आए बैठे करना हां बिल्कुल इवें ना बिल्कुल ए काम आपा इवें बने दे पाया ना हां ओके दाने दे उसी काम हां हैं आहा आहा आ ए ते ए ए क्या बात है हैं देखो असा एडवांस खुशियां मने दे पाया असा वरी सीवण जो शुरू की थी है ते साडे यार ये पागल थे पहन के ना दस दसेगा फिर यार इस तरह दे ए जनाब काम होण दे है भाई शहजाद जिंदा चैनल है वेले मुंडे अपने नए और मजेदार व्लॉग में। अभी तक आपने अगर चैनल सब्सक्राइब नहीं किया तो कर लीजिएगा, क्योंकि आज की वीडियो बहुत खास और बहुत स्पेशल होने वाली है। आज ये हमारे पास एक सूट है, शादी का, वेडिंग का सूट, और तो आप हैरान होंगे कि ये किसकी शादी का सूट है। सबर करो, बोला धक्का मुक्की नहीं करने का, आराम से लेने का। अपने वीडियो में एंड तक जुड़ कर रहना है, वीडियो को ज्यादा से ज्यादा दोस्तों तक शेयर करना है, और आज बताना है कि शादी के फंक्शन में चल क्या रहा है, सूट कैसे है, क्या डिजाइन इन है, क्या आउट है, गपशप भी करनी है, सारा कुछ करना है। बहुत बढ़िया मुन्ना, कदा फोन आया वीर नु? सदके ने ना फोन आया और कदे ऐसे आया डिटेल बैरी के कई लोग बाहर बुए दे लाए लोते ने तो पहुंचो सदका लेने वास्ते। यार मेनू हैरान की यार उस बंदे ते। हां तो जे तू सदका देना ही देना तो तू चुप करके दे। हां तू तो आंदा मैं समोसे देने ने, पकौड़े देने। मस्त जोक मारा रे, या हंस रे हल्का ठास। तू कल क्या सी, तू कल क्या सी कि भाजी असि तुम चाह पियावांगे। हां जी, लेकिन वादा कीता है मेरी पेमेंट फसी चढ़ा दियो, मैं तानू हुणे डबल चाह पिया। ये पेमेंट किथे फसी पड़ा तेरी एटीएम से? हां कल ने पाया थी फीफा 5 रुपए दा मुंह दे विच। हां ओ दा लंग गया ते हुण कहंदा यार दुआ मंगो मेरी पेमेंट निकलावे। हां तो तानू चाह पियावांगा, ते ओ पेमेंट फसी गई। हां मालक, छोटे लोग जेड़े हुंदे ना छोटी सोच हुंदी यार। कल तेरे ऐसे गल दसी इन दी लॉग एंड कीता सी मेरे सामने, कल इंतजार करने ने कि कल मलक ने चाह किसने मंगानी है तो सानू बखाना। हुण दस मैं इन्हां नूं की कहां, मैं इन्हां नूं की कहां कि मलक झूठ बोलदा? नहीं नहीं, मलक मलक कौन है? हां सच्ची मैं इन्हां नूं की कहां कि राणा झूठ बोलदा? होर दस राणा कौन है? ए तू दस यार की बराबरी है तुसी मलक वसीम गुजर। अच्छा मैं उन्हां नूं की कहां चौधरी राणा मलक वसीम गुजर झूठ बोलदा? अल्लाह दा बंदा को बस। अच्छा मैं इन्हां नूं की कहां कि अल्लाह दा बंदा झूठ बोलदा? झूठ दी ते गल ही कोई नहीं कि मैं तुहानूं कहा मेरी एक जगह ते पेमेंट फसी है। ओह जगह ने दसती है बाथरूम चला या काढ़े पेमेंट जाके। यार तुसी ताडी घटिया सोच हैगी है, ऐस तो तुसी अगे नहीं सोच सकदे जी। अच्छा गटर ढक्कण ढक्कण क्योंकि तेरा कारोबार ते और इन्हां नूं मुस्लिम के गया। याद कर मैं तेरी फैक्ट्री गया, याद कर तेरे तेरे मैं तेरी फैक्ट्री च काम करन वास्ते गया, मैं तेरे पेमेंट दे के तेरी फैक्ट्री तों बाहर निकले हां। तेरे तेरी याद हुंदा कि मेरा केड़ा गटर फसया रह गया अज मेरे को उत्थे जाया नहीं गया। यार मैं हिसाब लाया तुसी दोवें ही चवल तरीन इंसान हो, ਦੋਵਾਂ ਦਾ ਗੱਟਰਾਂ ਦਾ ਕੰਮ ਇੱਕਦਮ ਆਸਾਨ ਹੈ ਤੇ ਤੂੰ ਬੜਾ ਜਿਸ ਦੀ ਤੇ ਮੈਂ ਤੁਹਾਡੇ ਨਾਲ ਵੈਸੇ ਨਹੀਂ ਕਹਿੰਦਾ, ਮੈਂ ਚੱਲਿਆ ਯਾਰ ਬਸ ਤੇ ਉਸ ਤੁਹਾਡਾ ਚਾਹ ਮੈਂ ਚੱਲਿਆ ਯਾਰ, ਮੈਂ ਤੁਹਾਡੇ ਨਾਲ ਬੰਦਾ ਹੀ ਨਹੀਂ। ਉਹ ਤੂੰ ਇਹਦੇ ਮਾਮਾ ਚਾਹ ਪਿਆ ਮੈਂ ਚੰਦ ਸਾਨੂੰ ਗੱਲਾਂ ਹੋਈਆਂ ਨੇ, ਮੈਂ ਬੰਦਾ ਹੀ ਨਹੀਂ ਸਾਨੂੰ ਗੱਲਾਂ ਕੀਤੀਆਂ ਉਹਨੇ ਕਿੰਨੇ ਸਮਾਨ ਨੇ ਤੇ ਫੇਰ ਕੀ ਹੋਇਆ ਕਿਹੜਾ ਪਹਿਲੀ ਵਾਰੀ ਤੇਰਾ ਕਾਰੀਗਰ ਹੈ ਤੇ ਮੇਰਾ ਕਾਰੀਗਰ ਤੇ ਕੋਈ ਨਹੀਂ ਖੈਰ ਸਲਾ ਚੱਲਿਆ ਤੁਸੀਂ ਐਵੇਂ ਝੂਠੇ ਲਾਰੇ ਲਾ ਕੇ। 2 hours later बड़ी बेहतरीन मैक्सी बनने वाली है, यकीन माने दिल खुश हो जाना है आपका। वेरी गुड, बड़े खुश होंगे इंशाल्लाह। जैसे ही मैंने आपको बताना है ये सूट किसका है, बल्कि आपको थोड़ा इशारा दे देता हूँ, ये सूट साढ़े जिगर साढ़े वीर साढ़े भिरा अले ना नहीं दसेंदा तो मैं
ਬਾਕੀ ਤੁਸਾਂ ਸਰਾਇਕੀ ਅਲਾਵਣ ਤੋਂ ਸ਼ਾਇਦ ਪਹਿਚਾਣ ਸਕੋ ਕਿ ਕਿਹਦਾ ਸੂਟ ਹੈ, ਕਿਹਦੀ ਇਹ ਸ਼ਾਦੀਆਂ ਦੀਆਂ ਤਿਆਰੀਆਂ ਥੀਂਦੀਆਂ ਪੈਣ। ਸ਼ਾਦੀ ਦੀ ਤਿਆਰੀ ਹੈ ਬੜੇ ਧੂਮਧਾਮ ਨਾਲ, ਇਨਸ਼ਾਅੱਲਾ ਅਸਾਂ ਸ਼ਾਦੀ ਦੇ ਵਰਣਾ ਵੀ ਹੈ ਤੇ ਖੁਸ਼ੀਆਂ 'ਚ ਸ਼ਰੀਕ ਵੀ ਥੀਵਣੇ, ਸਰਾਇਕੀ ਝੁੰਬਰੀ ਮਾਰਨੀ ਹੈ ਤੇ ਸਭ ਕਹਿੰਦੇ ਤੁਹਾਨੂੰ ਪਹਿਲੇ ਅਸਾਂ ਪਹਿਲੇ ਦੁਲਹਨ ਦਾ ਸੂਟ ਸੀ ਕਿਹਨੂੰ ਵੱਲ, ਇਹ ਇੱਕ ਸੂਟ ਹੈ, ਬਹਿ ਚਾਰ ਸੂਟ ਬਹਿਣ ਉਹ ਜਿਵੇਂ ਜਿਵੇਂ ਸਿਲਨੇ ਤੁਹਾਡੇ ਨਾਲ ਸ਼ੇਅਰ ਕਰਨੇ, ਤੁਹਾਨੂੰ ਪਤਾ ਲੱਗੇ ਕਿ ਸ਼ਾਦੀ ਦੀ ਤਿਆਰੀ ਕਿਵੇਂ ਥੀਂਦੀ ਹੈ। ਬਾਕੀ ਮੈਨੇ ਆਪਕੋ ਇਸ਼ਾਰਾ ਦਿਆ, ਅਗਰ ਆਪਨੇ ਸਮਝਣਾ ਸਮਝੀਏਗਾ, ਬਾਕੀ ਇਨਸ਼ਾਅੱਲਾ ਆਪਕੋ ਬਤਾਨਾ ਹੈ ਕਿ ਇਹ ਸੂਟ ਕਿਸਕਾ ਹੈ। ਸਾਥ ਜੁੜੇ ਰਹੀਏਗਾ, ਬੜਾ ਮਜ਼ਾ ਆਏਗਾ ਆਪਕੋ। ਇਹ ਜਨਾਬ ਬੜੀ ਰੀਝ ਨਾਲ ਤੇ ਬੜੇ ਚਾਅ ਨਾਲ ਅਸਾਂ ਇਹ ਸੂਟ ਕਟੇਂਦੇ ਪਏ ਹਾਂ, ਵਾਲੀ ਕੋ ਬਣੇ ਸੂ। ਮੈਂ ਤਾਂ ਕੁਝ ਦੱਸਿੰਦਾ ਨਹੀਂ ਕਿ ਇਹ ਕਹਿੰਦਾ, ਅਗਰ ਤੇ ਤੁਸਾਂ ਸਮਝਦਾਰ ਹੀ ਵੇ, ਅਗਰ ਤੁਸਾਂ ਫਾਲੋਅਰ ਹੀ ਵੇ ਤੇ ਤੁਹਾਨੂੰ ਜ਼ਰੂਰ ਸਮਝ ਆਵੇ ਸੀ ਕਿ ਇਹ ਕਿਹਦਾ ਕੰਮ ਥੀਂਦਾ ਪਏ ਜਾਂ ਮੈਂ ਕਿਹਦੀ ਗੱਲ ਕਰਿੰਦਾ ਪਿਆ ਤੇ ਤੁਹਾਨੂੰ ਦੱਸਣਾ ਵੀ ਹੈ ਤਾਂ ਕਿ ਤੁਹਾਡੇ ਦਿਲ 'ਚ ਕੋਈ ਸ਼ੱਕ ਨਾ ਰਹਿ ਬਣੇ ਕਿ ਇਹ ਕਿਹਦਾ ਕੰਮ ਸਮਝਦਾ ਪਿਆ। ਮੀਆਂ ਬੜਾ ਬਿਹਤਰੀਨ ਆਈਏ। ਵਾਲੇਕੁਮ ਅਸਲਾਮ ਤੁਹਾਨੂੰ ਰਮਜ਼ਾਨ ਦੇ ਵੱਲੋਂ ਚਾਹ, ਤੁਹਾਨੂੰ ਰਮਜ਼ਾਨ ਵੱਲੋਂ ਚਾਹ ਹੋ ਜਾਣੀ। ਦੱਸੇਗਾ ਸਾਨੂੰ ਹੁਣ ਕੀ ਪਤਾ ਕਿਹੜੇ, ਮੈਂ ਤਾਂ ਕੰਮ ਵੇਖਿਆ, ਕੰਮ ਬਹੁਤ ਅੱਛਾ ਹੋਇਆ। ਕੰਮ ਤੇ ਬੜੀ ਰੀਝ ਨਾਲ ਜੁੜਾ ਖਰੀਦ ਕੇ ਲਿਆਂਦਾ ਹੈ, ਦੇਖ ਨਾ ਫੋਟੋ ਚੈੱਕ ਕਰ ਤੂੰ, ਇਹ ਦੇਖ ਕੀ ਆਪ ਸਮਝ ਰਹਾ ਨਾ, ਦੱਸ ਦੱਸੇਗਾ ਫਿਰ ਯਾਰ ਇਸ ਤਰ੍ਹਾਂ ਦੇ। ਇਹ ਜਨਾਬ ਕੰਮ ਹੋਣ ਡੇ ਹੈ ਭਾਈ ਸ਼ਹਿਜ਼ਾਦ ਜਿਹਦਾ ਚੈਨਲ ਹੈ ਵਿਹਲੇ ਮੁੰਡੇ। ਬੜੀ ਦੇਰ ਹੋ ਗਈ ਲੇਕਿਨ ਫਾਈਨਲੀ ਉਹ ਸ਼ਾਦੀ ਫਾਈਨਲ ਮਰਾਹਲ ਦੇ ਵਿਚ ਦਾਖਲ ਹੋ ਗਈ ਹੈ ਤੇ ਇਹ ਵੇਖ ਤੇਰੇ ਸਾਹਮਣੇ ਅਸੀਂ ਹੈ ਹੁੰਦੇ ਜੋੜੇ ਵੀ ਸੀਨੇ ਸ਼ੁਰੂ ਕਰਦੇ ਨੇ। ਸ਼ਾਦੀ ਤੇ ਮੈਂ ਅੱਗੇ ਇਹਨੂੰ ਗੱਲ ਕੀਤੀ ਹੈ ਕਿ ਜਾਣਾ ਹੈ ਤੇ ਸਰਾਇਕੀ ਬੋਲਣੀ ਪੈਗੀ, ਜੇ ਤੇ ਬੋਲ ਲੈਂਗਾ ਤੇ ਦੱਸ। ਮੈਂ ਜਨਾਬ ਇੱਕ ਸਰਾਇਕੀ ਬੋਲਣੀ ਪੈਣੀ, ਦੂਜੇ ਨੰਬਰ ਤੇ ਤੁਹਾਨੂੰ ਸਰਾਇਕੀ ਝੁੰਮਰ ਖੇਡਣੀ ਆਣੀ ਚਾਹੀਦੀ। ਸਰ ਐਸੀ ਖੇਡਾਂਗੇ ਕਿ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਪਤਾ ਲੱਗੇਗਾ ਕੋਈ ਝੁੰਮਰ ਖੇਡ ਕੇ ਗਿਆ। ਅੱਛਾ, ਹਾਂ ਕਿਹੋ ਜਿਹੀ ਹੈ ਇਹ ਵਿਖਾ ਦਰਾ ਮੈਨੂੰ। ਹੈਂ ਭਾਈ ਸ਼ਹਿਜ਼ਾਦ ਇੰਤਜ਼ਾਰ ਕਰਨਾ ਸੀ ਆਉਣ, ਵਿਆਹ ਤੇ ਤੁਹਾਡੇ ਅਸੀਂ ਆਉਣਾ ਹੈ। ਆਉਣਾ ਕੀ ਪਹਿਲੇ ਅੱਲਾ ਖੈਰ ਰੱਖੇ, ਅਸਲ ਦੇ ਵਿੱਚ ਸ਼ਾਦੀ ਦੀ ਤਿਆਰੀ ਹੈ, ਉਹਨਾਂ ਮੈਨੂੰ ਕਿਹਾ ਸੀ ਕਿ ਕੰਮ ਕਰੇ। ਅਸੀਂ ਸ਼ਹਿਜ਼ਾਦ ਭਾਈ ਵਾਸਤੇ ਇੱਕ ਮੈਂ ਨਵਾਂ ਮੋਟਰਸਾਈਕਲ ਗਿਣਿਆ ਤੇ ਉਸ ਮੋਟਰਸਾਈਕਲ ਤੇ ਜਾਣਾ ਲਿਆ, ਇਹ ਮੋਟਰਸਾਈਕਲ ਦਿਖਾ ਦਰਾ, ਇੱਥੇ ਲੜਾਈ ਹੋ ਪੈਣੀ ਇਹਦੇ ਵਿਆਹ ਛੱਡ ਕੇ ਤੇ ਚਾਹ ਚਾਹੀ ਹੋ ਜਾਣਾ। ਮੈਂ ਤੁਹਾਨੂੰ ਦੱਸਦੀ ਯਾਰ, ਅੱਗੇ ਸਾਡੇ ਵਿਊਵਰਸ ਕਹਿੰਦੇ ਨੇ ਤੁਸੀਂ ਚਾਹ ਦੇ ਪਿੱਛੇ ਲੜਦੇ ਰਹਿੰਦੇ ਤੇ ਹੋਰ ਕਿਤੇ ਪਿੱਛੇ ਲੜੀਏ। ਉਹ ਅਸੀਂ ਤੁਸੀਂ ਵੇਖ ਕਿ ਸਾਡੇ ਅੰਦਰ ਇਨਸਾਨੀਅਤ ਹੈਗੀ ਹੈ, ਅਸੀਂ ਰੁਪਏ ਪੈਸੇ ਮਗਰ ਨਹੀਂ ਲੜਦੇ, ਲੜਦੇ ਕਿਤੇ ਚਾਹ ਦੇ ਮਗਰ।
चलो शौक है ना शौक। बाकी इंशाल्लाह शादी की तैयारी पूरी है सुने ते या ते मेनू जिस हिसाब नाल जाना पेगा मैं दसना भी नहीं बात तेरे चाह पींदा स्टाइल यार है ते ना ना बना है क्यों ना बना पता लगे रियल रियल व्लॉग बनदा ते कोई क्रिएटिविटी ओ कम नहीं होण दिया मेनू वेखो मेरा किड्डी लाश है किन्नी चाह दित्ती ओना वेखी यार फजूल गुफ्तगू ना मेरे सामने ना करया करो देखो तुहानू पता मैं डीसेंट जिहा बंदा हैगा बार भी दसांगे बार कि शहजाद भाई टिप्पां भी देनियां ने लै बीवी का हुक्म मनना की रनमरी थी नहीं मां का हुक्म नहीं मानते नहीं नहीं मानते तो फिर क्यों नहीं कहते जी मामरी थी मैं तो मामरी थी है यार देखो तुसी मां दे मोहब्बत नु हुक्म बजा लांदे ने बेगम का भी हुक्म बजा लैके आना उन्हें जन्न च नाल नहीं जाना तेरी पुफी ने नाल जाना यार की गुफ्तगू मेरे नाल तुसी इस टॉपिक ते गल ना करया करो अगर करनी है ते फिर ना इलम लेके आओ नहीं इलम ते असीं तेरे को सिखण दे आ असीं तेरे को क्लासां लैण दे आ नाले अपने देखण वाले नु रन मुरीद कदी तुसी अजीबो गरीब नाम लैंदे जे रन मुरीद अच्छा यार लैंग्वेज की है इंदा इंदा को ना इंग्लिश की बनेगा यार दसी जरा तू बोल मां की खिदमत करो बाप जन्नत का दरवाजा है बेगम का नहीं कह सकता नहीं बेगम कह लो फिर जन्नत का जिंदरा दूजा रोक के पेंचर लवा लो जे बंदा ट्यूब ही नवी पवा लवे तो ठीक नहीं यार तुहाडा कहने दा मतलब है कि व्याह नवा व्याह नवा कर लो देखो अगर तुहाडे सोर्सेस हैगे ने तुहाडे वसाइल हैगे ने तुहाडी करतूत हैगी है करो बिस्मिल्ला पढ़ गया तो कोई गल नहीं यानी कि दो पहिए ने ना एक पहिया चल चल के घस जांदा है चंगी मिसाल ना देना फिड़े मुंह ताडा ई अल्लाह दी कसम है मैं ना यकीन मानो कि ताडी सोच तो ताडी नेगेटिव सोच तो मैं तंग रहना ए तुसी मेनू पता है कि ताडियां बीवियां ताडी इज्जत क्यों करदियां ताडे को डरदियां ने जोड़ा तेरा किंदे कोल सवेंदे पए एड़े का दे कर उस्मान भाई साडे 18वें ग्रेड दे रन मुरीद ने असि ओ हाथ तुहाडे ओ जिहनूं कहिंदे मेरी कमाई जो तो
ਯਕੀਨ ਮੰਨੋ ਮੈਂ ਆਫਰੀਨ ਇਸ ਬੰਦੇ ਦੇ ਮੈਂ ਕਿ ਇਸ ਬੰਦੇ ਨੇ ਅੱਜ ਤੱਕ ਕੁਫ ਨਹੀਂ ਕੀਤਾ ਪੈਸੇ ਦੇ ਕੇ ਅੱਜ ਤੱਕ ਕਦੀ ਹਿਸਾਬ ਨਹੀਂ ਲਿੱਤਾ ਇਹਨੇ ਆਪਣੇ ਘਰਦਿਆਂ ਕੋ ਵਾਲਿਦ ਸਾਹਿਬ ਨੂੰ ਕਹਿੰਦਾ ਹੁੰਦਾ ਕਿ ਹੱਥ ਧੋਲਾ ਰੱਖੋ ਚੱਲ ਲੈ ਕੇ ਨੀ ਆਂਦਾ ਉਹ ਸਾਡੇ ਪਿਓ ਦਾ ਸਾਨ ਕਰਦਾ ਹਾਂਜੀ ਲੈ ਕੇ ਨਾ ਤੇ ਫਿਰ ਆਪ ਪੀਵੇ ਨਾ ਤੈਨੂੰ ਕੀ ਦੇਣਾ ਤੇ ਲੈ ਕੇ ਮੇਰੇ ਆਸੇ ਆਂਦਾ ਤੇਰੇ ਆਸੇ ਥੋੜੀ ਲੈ ਕੇ ਆਂਦਾ ਯਾਰ ਜਦੋਂ ਅਸੀਂ ਬੈਠੇ ਅਸੀਂ ਕੰਧ ਵਾਸਤੇ ਬੈਠੇ ਆਂ ਚਾਹ ਵਾਸਤੇ ਬੈਠੇ ਆਂ ਚਾਹ ਦੀ ਲੜਾਈ ਹੈ ਸਾਡੇ ਦੇਖਣ ਵਾਲੇ ਵੀ ਕਹਿੰਦੇ ਨੇ ਯਾਰ ਤੁਸੀਂ ਪਾਗਲ ਹੋ ਪਤਾ ਨਹੀਂ ਚਾਹ ਪਿੱਛੇ ਲੜਦੇ ਰਹਿੰਦੇ ਹੋ ਜੀ ਤੇ ਇਨਸ਼ਾਅੱਲਾ ਇਹ ਕੰਮ ਜਿਵੇਂ ਜਿਵੇਂ ਚੱਲਦਾ ਰਿਹਾ ਹੋਇਆ ਸੀ ਇਹਦੇ ਨਾਲ ਅਸਾਂ ਸੂਟ ਦਾ ਬਣਾਵਣੇ ਲੰਬੀ ਫਰਾਕ ਹੈ ਤਕਰੀਬਨ ਇਹਨੇ ਆਖੋ ਕਿ ਪੈਰਾਂ ਕੋਲੋਂ ਕੋਈ 3 ਜਾਂ 4 ਇੰਚ ਚਿੱਠੀ ਸੀ ਤੇ ਇਹਦੇ ਤਲੋਂ ਅਸਾਂ ਬਣਾਉਣੇ ਲਹਿੰਗਾ ਲਹਿੰਗਾ ਬਣਾ ਤੇ ਵੱਲ ਉਹਦੇ ਤਲੋਂ ਬੜੀ ਅੱਛੀ ਅਸਾਂ ਲੈ ਸੀ ਆ ਕੋਈ ਚੀਜ਼ ਫਿੱਟ ਕਰੇ ਸੂ ਤੇ ਉਹਨੂੰ ਬਾਅਦ ਜਿਵੇਂ ਬਣਸੇ ਇਹ ਤੋਂ ਕੋਈ ਜੋੜਾ ਹੀ ਦਿਖਾਉਣੇ ਤੇ ਜੋੜਾ ਦਿਖਾ ਤੇ ਵੱਲ ਅਗਲਾ ਜੋੜਾ ਜਿਵੇਂ ਬਣਾ ਇਵੇਂ ਵੇਲੇ ਮੁੰਡੇ ਦੀ ਜਿਤਨੀ ਸ਼ਾਦੀ ਦਾ ਕੰਮ ਬਣਨੇ ਨਾ ਮੈਂ ਤੋਂ ਨਾਲ ਤੋਂ ਦਿਖਾਉਣਾ ਹੀ ਹੈ ਇਵੇਂ ਗੱਪਸ਼ਾ ਵੀ ਲਾਉਣੇ ਅਕਬਰ ਸਾਹਿਬ ਵੀ ਆਏ ਬੈਠੇ ਕਰਨਾ ਹਾਂ ਬਿਲਕੁਲ ਇਵੇਂ ਨਾ ਬਿਲਕੁਲ ਇਹ ਕੰਮ ਆਪਾਂ ਇਵੇਂ ਬਣਾਉਂਦੇ ਪਾਇਆ ਨਾ ਹਾਂ ਓਕੇ ਦਾਣੇ ਦੇ ਉਸੇ ਕੰਮ ਹਾਂ ਯਾਰ ਵੱਡੀ ਸ਼ਾਦੀ ਥੀ ਮੈਨੂੰ ਪਤਾ ਕਹਿ ਕਹਿ ਬੰਦੇ ਉਹਨੇ ਸ਼ਾਦੀ ਤੇ ਆਉਣੇ ਵੱਡੇ ਵੱਡੇ ਬੰਦੇ ਉਹਨੇ ਸ਼ਾਦੀ ਤੇ ਆਉਣੇ ਖਿਜ਼ਰ ਉਮਰ ਆਸੀ ਮੌਲਵੀ ਆਸੀ ਵੱਡੇ ਵੱਡੇ ਵਲੌਗਰ ਉਹਨਾਂ ਦੀ ਸ਼ਾਦੀ ਤੇ ਆਉਣੇ ਤੇ ਵੱਲ ਮੈਂ ਵੀ ਆਵਾਂਗਾ ਮੈਂ ਵੀ ਵਲੌਗਰ ਹੀ ਆ ਕਿੱਥੋਂ ਯੂਟਿਊਬਰ ਕਿਹੜਾ ਯੂਟਿਊਬਰ ਮੇਰਾ ਚੈਨਲ ਨਹੀਂ ਚੱਲਦਾ ਪਿਆ ਤੂੰ ਇਹ ਦੱਸ ਤੈਨੂੰ ਇਹ ਯੂਟਿਊਬ ਦਾ ਨਾਂ ਕਿਹਨੇ ਦੱਸਿਆ ਯੂਟਿਊਬ ਵਾਲਿਆਂ ਨੇ ਅੱਛਾ ਚੱਲ ਇੱਕ ਗੱਲ ਦੱਸ ਯੂਟਿਊਬ ਦਾ ਸਪੈਲਿੰਗ ਦੱਸ ਵਾਈ ਓ ਯੂ ਅਬਾਈ ਓ ਯੂ ਅਬਾਈ ਨਹੀਂ ਵਾਈ ਵਾਈ ਹਾਂ ਓ ਯੂ ਹਾਂ ਟੀ ਯੂ ਬੀ ਈ ਇਹ ਕੀ ਬਣ ਗਿਆ ਯੂਟਿਊਬ ਕੀ ਬਣਦਾ ਯੂਟਿਊਬ ਅਕਬਰ ਥੀ ਗਿਆ ਅਖਤਰ ਥੀ ਗਿਆ ਮਲਕਾਬਤ ਥੀ ਗਿਆ ਇਵੇਂ ਉਹ ਪਰੂ ਰਾਜਾ ਥੀ ਗਿਆ ਇਵੇਂ ਵੈਗਨ ਭਰਦੇ ਸਾਰੇ ਇਵੇਂ ਵੈਗਨ ਭਰਦੇ ਇੱਥੋਂ ਵੈਗਨ ਪਰਸੋ ਅਸਾਂ ਤੇ ਅਗਰ ਚਾਹ ਬਚ ਗਈ ਮਾਸਟਰ ਦੇ ਘਰ ਰੁਕੂ ਤੁਹਾਡੇ ਕੋਲ ਜਿਮ ਸੂਨ ਅੱਗਾਂ ਵੱਲ ਤੁਹਾਡਾ ਸਾਰੇ ਕੋਲ ਜਲਾਏ ਪਰ ਸਾਰਾ ਫਰਾਂਕਿਸਤਾਨ ਜਿਵੇਂ ਸ਼ੁਰੂ ਥੀ ਵੇ ਸੀ ਹਾਂ ਆ ਆਪਾਂ ਘੁੰਮਦੇ ਫਿਰਦੇ ਇੰਜੋਏ ਕਰਨੇ ਪਰ ਪਹੁੰਚ ਗਏ ਸੂ ਇਨਸ਼ਾਅੱਲਾ ਰਹਿ ਸੂ ਸ਼ਾਦੀ ਹਫਤਾ ਬਾਅਦ ਸ਼ਾਦੀ ਇੰਜੋਏ ਕਰੇ ਸੂ ਜੀ ਰੋਜ਼ਾਨਾ ਸਰਾਵੇ ਦੇ ਤੇ ਮੈਂ ਤੁਹਾਡੀ ਸ਼ਾਦੀ ਨੂੰ ਗਿਣਤੇ ਆਵਾਮ ਕਿੰਨੀ ਐਕਸਾਈਟਡ ਹੈ ਯਕੀਨ ਮਨੋ ਤੁਸਾਂ ਬੇਸਬਰੀ ਨਾਲ ਇੰਤਜ਼ਾਰ ਹੈ ਬੇਸਬਰੀ ਨਾਲ ਇਹ ਨਹੀਂ ਕਿ ਪਿਛਲੇ ਜਿਵੇਂ ਤੁਹਾਡੇ ਵਲੌਗ ਸਾਰੇ ਦੇ ਬੈਠੇ ਅਸਾਂ ਜਿਵੇਂ ਤੁਹਾਡੇ ਵੀਡੀਓ ਚੱਲਦੀ ਤੁਹਾਡੀ ਸ਼ਾਦੀ ਹਾਲ ਦੀ ਸੈਟਿੰਗ ਜਿਹੜੀ ਬੁਕਿੰਗ ਸਾਰੇ ਵੀਡੀਓ ਦੇਦੇ ਪਏ ਨੇ ਬੜਾ ਖੁਆਇਸ਼ ਹੈ ਕਿ ਯਾਰ ਇਹ ਸਾਡੇ ਵੀਰ ਦੀ ਕੇਜਲੇ ਸ਼ਾਦੀ ਥੀ ਵੇ ਲੇਕਿਨ ਹੁਣ ਤੇ ਉਹ ਟਾਈਮ ਆਉਂਦਾ ਪਿਆ ਨਜ਼ਦੀਕ ਆਉਂਦਾ ਪਿਆ ਹੱਲੇ ਵੀ ਅਸਾਂ ਆਡੀਅੰਸ ਕੋ ਨਹੀਂ ਦੱਸਦੇ ਕਿ ਤਰੀਕ ਕਿਆ ਹੈ ਕਿਉਂਕਿ ਹਰ ਸ਼ਾਇਦ ਔਹਲਾ ਥੀਂਦੇ ਜਿਵੇਂ ਫਾਈਨਲ ਥੀਵਣੀ ਹੈ ਬਸ ਇਹ ਗਿਣੋ ਅਸਾਂ ਸ਼ਾਦੀ ਦੇ ਜੋੜੇ ਸੀਵਣੇ ਸ਼ੁਰੂ ਕਰ ਦਿੱਤੇ ਹੁਣ ਤੁਸੀਂ ਤਰੀਕ ਦਾ ਖੁਦ ਅੰਦਾਜ਼ਾ ਲਾ ਗਿਣੋ ਕਿ ਜ਼ਿਆਦਾ ਦੂਰ ਤੇ ਕਹਿੰਦੀ ਨਾ ਦੁਲਹਨ ਵੀ ਆ ਗਈ ਬਲਕਿ ਅਸੀਂ ਤੇ ਸਾਰਾ
ਮੈਂ ਕਹ ਰਹਾ ਹਰ ਚੀਜ਼ ਹੈ ਰੈਡੀ ਰਹੋ ਜੀ ਅਸੀਂ ਆ ਰਹੇ ਵਿਆਹ ਤੇ ਫਿਰ ਤੁਹਾਨੂੰ ਦੱਸਾਂਗੇ ਝੁੰਮਰ ਕਹਿੰਦੇ ਕਿਨੂੰ ਇਹ ਜਿਵੇਂ ਜਿਵੇਂ ਨਾਲ ਕੰਮ ਥੀਂਦਾ ਤੇ ਤੌਕ ਇਨਸ਼ਾਅੱਲਾ ਡਿਖੇਂਦੇ ਰਾਸੂ ਤੇ ਆਪਣੇ ਦੁਆਵਾਂ ਚ ਯਾਦ ਰੱਖਣੇ ਤੇ ਵੀਡੀਓ ਕੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਇਨਸ਼ਾਅੱਲਾ ਇਹ ਹਲੇ ਸਟਾਰਟ ਥੇ ਇਹ ਸੂਟ ਬਣਸੀ ਤੇ ਇਨਸ਼ਾਅੱਲਾ ਨੈਕਸਟ ਵੀਡੀਓ ਦੇ ਵਿੱਚ ਇਹ ਸੂਟ ਹੀ ਤੁਹਾਨੂੰ ਡਿਖੇ ਸਾਂ ਕਿ ਇਹ ਸੂਟ ਕਿਵੇਂ ਦਾ ਬਣਿਆ ਤੇ ਇਹਦੀ ਲੁੱਕ ਕਿਆ ਨਿਕਲੀ ਹੈ ਸਾਰੀ ਇਹਦੇ ਪੈਚ ਵਗੈਰਾ ਬਾਰਡਰ ਸਾਰਾ ਲੱਗ ਤੇ ਕੰਪਲੀਟ ਥੀ ਵੀ ਸੀ ਵੱਲ ਤੋਂ ਗੁਰੂ ਇਸ ਹੁਣ ਤੇ ਦੇਖੋ ਨਾ ਜੇ ਕਟਿੰਗ ਥਈ ਪਈ ਹੈ ਹਲੇ ਇਹਦੀ ਹਲੇ ਸਿਲਾਈ ਥੀ ਮਣੀ ਸਿਲਾਈ ਦਾ ਕੰਮ ਸ਼ੁਰੂ ਥੀ ਗਏ ਨਾਲ ਇਹਦਾ ਬਾਰਡਰ ਪੇ ਵੱਲ ਇਹਦਾ ਇਹ ਲਹਿੰਗਾ ਬਣਨੇ ਇਹਦੇ ਨਾਲ ਤੇ ਇਨਸ਼ਾਅੱਲਾ ਵੀਡੀਓ ਕੋ ਜ਼ਿਆਦਾ ਤੋਂ ਜ਼ਿਆਦਾ ਇੰਜੋਏ ਕਰਨੇ ਦੋਸਤਾਂ ਨਾਲ ਕਰਨੇ ਸ਼ੇਅਰ ਤੇ ਤੁਹਾਡਾ ਕੋਈ ਸਵਾਲ ਹੋਵੇ ਕੰਮ ਦੇ ਮੁਤਲਕ ਮਸ਼ਵਰਾ ਗਿਣਨਾ ਹੋਵੇ ਤੇ ਆਪਣੇ ਵੀਰ ਕੋ ਲਾਜ਼ਮੀ ਮੈਸੇਜ ਕਮੈਂਟ ਕਰਨੇ ਇਨਸ਼ਾਅੱਲਾ ਤੁਹਾਨੂੰ ਦੱਸਣੇ ਫੀ ਅਮਾਨਿਲਾ ਅੱਲਾਹ ਹਾਫਿਜ਼।